ਫਿਊਰਸ ਵੈਲਕਮ ਬੈਕ ਇਨ ਆਵਰ ਪ੍ਰੋਗਰਾਮ ਜੀ ਡਾਕਟਰ ਸਾਹਿਬ ਪ੍ਰੋਗਰਾਮ ਅਗਲਾ ਜਿਹੜਾ ਹੈਗਾ ਸਾਡਾ ਇਸ਼ੂ ਹੈ ਉਸ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਦੱਸ ਦਈਏ ਕਿ ਵਿਊਅਰਸ ਜੇ ਤੁਸੀਂ ਟੀ ਵੀ 84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਨਾਲ ਹੀ ਯੂਟਿਊਬ 'ਤੇ ਸਬਸਕ੍ਰਾਈਬ ਵੀ ਕਰੋ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ 7:45 ਤੋਂ ਲੈ ਕੇ 9 ਵਜੇ ਤੱਕ ਹੈ ਸੋ ਕੀਪ ਵਾਚਿੰਗ ਟੀ ਵੀ 84 ਥੈਂਕ ਯੂ ਸੋ ਮੱਚ ਜੀ ਡਾਕਟਰ ਸਾਹਿਬ ਅਗਲੇ ਇਸ਼ੂ ਬਾਰੇ ਤੁਹਾਡੇ ਵਿਚਾਰ ਜਾਣਨੇ ਚਾਹਾਂਗੇ ਜੀ ਡਾਕਟਰ ਸਾਹਿਬ ਕੀ ਵਿਚਾਰਾਂ ਨੇ ਤੁਹਾਡੀਆਂ ਦੇਖੋ ਇੱਕ ਪਾਸੇ ਅਸੀਂ ਭਾਰਤ ਦੇ ਵਿੱਚ 200 ਮਿਲੀਅਨ ਮੁਸਲਮਾਨਾਂ ਦੇ ਨਾਲ 30 ਮਿਲੀਅਨ ਈਸਾਈਆਂ ਨਾਲ ਆਲਮੋਸਟ ਇੰਨੇ ਕੀ ਸਿੱਖਾਂ ਦੇ ਨਾਲ 100 ਮਿਲੀਅਨ ਤੋਂ ਜ਼ਿਆਦਾ ਦਲਿਤਾਂ ਨਾਲ ਕੀ ਹੁੰਦਾ ਉਸ ਦੀ ਅਕਸਰ ਚਰਚਾ ਕਰਦੇ ਹਾਂ ਅੱਜ ਵੀ ਅਸੀਂ ਦੇਖਿਆ ਕਿ ਨੌਰਥ ਈਸਟ ਦੇ ਇਸ ਵੇਲੇ ਮੁਸਲਮਾਨ ਔਰ ਦੂਸਰੇ ਲੋਕ ਜਿਹੜੇ ਉਹਨਾਂ ਦੇ ਕਬੀਲਿਆਂ ਦੇ ਨਹੀਂ ਨੇ ਉਹਨਾਂ ਨੂੰ ਕਿਸ ਮੁਸੀਬਤ ਦੇ ਵਿੱਚ ਧੱਕ ਦਿੱਤਾ ਗਿਆ 40 ਲੱਖ ਲੋਕ ਸਿਰਫ ਇਸ ਕਰਕੇ ਕਿ ਉਹ ਮੁਸਲਮਾਨ ਨੇ ਉਹਨਾਂ ਨੂੰ ਇਲੀਗਲ ਬੰਗਲਾਦੇਸ਼ੀ ਕਹਿ ਕੇ ਭਾਵੇਂ ਉਹ ਪੀੜ੍ਹੀਆਂ ਤੋਂ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਗੈਰ ਕਾਨੂੰਨੀ ਬਣਾ ਦਿੱਤਾ ਗਿਆ ਔਰ ਅਕਸਰ ਪਾਕਿਸਤਾਨ ਬਾਰੇ ਜਿਹੜਾ ਇੱਕ ਇਮੇਜ ਭਾਰਤ ਦੇ ਮੀਡੀਏ ਨੇ ਉਹਨਾਂ ਦੇ ਸਿਆਸਤਦਾਨਾਂ ਨੇ ਔਰ ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਿੱਖ ਇਸ ਪ੍ਰਭਾਵ ਨੂੰ ਕਬੂਲਦੇ ਨੇ ਉਹ ਵੀ ਸ਼ਾਮਿਲ ਨੇ ਜਦੋਂ ਤੱਕ ਉਹ ਪਾਕਿਸਤਾਨ ਵਿਜ਼ਿਟ ਨਹੀਂ ਕਰ ਲੈਂਦੇ ਉੱਥੇ ਜਾ ਕੇ ਦੇਖਦੇ ਨਹੀਂ ਔਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਵੀ ਜੋ ਅਸੀਂ ਪੜ੍ਹਿਆ ਜਾਂ ਸੁਣਿਆ ਜਾਂ ਸਾਨੂੰ ਸੁਣਾਇਆ ਗਿਆ ਉਹ ਤਾਂ ਬਿਲਕੁਲ ਉਲਟ ਹੈ ਔਰ ਇਹ ਗੱਲ ਈਵਨ ਮਨੋਹਰ ਸਿੰਘ ਗਿੱਲ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਵੀ ਰਹੇ ਉਹ ਆਪਣੀ ਸਿੰਘਣੀ ਦੇ ਨਾਲ ਜਦੋਂ ਪਾਕਿਸਤਾਨ ਗਏ ਕੁਛ ਅਰਸਾ ਪਹਿਲਾਂ ਅਤੇ ਉਹਨਾਂ ਨੇ ਆ ਕੇ ਆਪਣੇ ਪ੍ਰਭਾਵ ਲਿਖੇ ਅਜੀਤ ਦੇ ਵਿੱਚ ਉਹ ਲਿਖਦੇ ਸੀ ਹੁਣ ਤਾਂ ਨਹੀਂ ਉਹਨਾਂ ਦੀ ਲਿਖਤ ਦੇਖੀ ਕਾਫੀ ਅਰਸੇ ਦੀ ਗੱਲ ਹੈ ਔਰ ਉਹਨਾਂ ਨੇ ਕਿਹਾ ਜੀ ਕਿ ਈਵਨ ਮੈਨੂੰ ਨਹੀਂ ਸੀ ਇਹ ਰੀਅਲਾਈਜੇਸ਼ਨ ਉਹ ਉਸ ਆਪਣੀ ਟ੍ਰਿਪ ਦੇ ਦੌਰਾਨ ਕਾਲਜਿਸ ਦੇ ਵਿੱਚ ਗਏ ਯੂਨੀਵਰਸਿਟੀਜ਼ 'ਚ ਗਏ ਜਿਹਦੇ 'ਚ ਉਹਨਾਂ ਨੇ ਕੁੜੀਆਂ ਦੇ ਨਾਲ ਮੁੰਡਿਆਂ ਦੇ ਨਾਲ ਇੰਟਰੈਕਟ ਕੀਤਾ ਔਰ ਉਹਨਾਂ ਨੇ ਕਿਹਾ ਵੀ ਉਹਨਾਂ ਦੀਆਂ ਬੱਚੀਆਂ ਜਿੰਨੀਆਂ ਬ੍ਰਾਈਟ ਜਿਵੇਂ ਓਪਨ ਜਿਸ ਕਿਸਮ ਦਾ ਸਾਰਾ ਉਹਨਾਂ ਦਾ ਐਜੂਕੇਸ਼ਨ ਸਿਸਟਮ ਔਰ ਉਹਨਾਂ ਦੀ ਗਲੋਬਲ ਪਕੜ ਪਹੁੰਚ ਹੈ ਵੀ ਇੱਥੇ ਤਾਂ ਸਾਨੂੰ ਇਹੀ ਇਮੇਜ ਬਣਿਆ ਹੋਇਆ ਵੀ ਜਿਵੇਂ ਉਹ ਸਾਰੀਆਂ ਬੁਰਕੇ ਦੇ ਵਿੱਚ ਨੇ ਉਹ ਘਰਾਂ 'ਚੋਂ ਕੋਈ ਨਿਕਲਦਾ ਨਹੀਂ ਜਾਂ ਐਜੂਕੇਸ਼ਨ ਦਾ ਮਾੜਾ ਹਾਲ ਇਸੇ ਤਰ੍ਹਾਂ ਉਹਨਾਂ ਨੇ ਉਹ ਐਗਰੀਕਲਚਰ ਯੂਨੀਵਰਸਿਟੀ ਲਾਇਲਪੁਰ ਵੀ ਗਏ ਬਾਕੀ ਥਾਵਾਂ 'ਤੇ ਵੀ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਜੀ ਕਿ ਵੀ ਬਹੁਤ ਪ੍ਰੋਗਰੈਸਿਵ ਸੁਸਾਇਟੀ ਹੈ ਲੇਕਿਨ ਉਹਨਾਂ ਦਾ ਜਿਹੜਾ ਇਮੇਜ ਬਣਾਇਆ ਹੋਇਆ ਉਹ ਉਸਨੂੰ ਇੱਕ ਤਾਂ ਦਹਿਸ਼ਤਗਰਦੀ ਨਾਲ ਜੋੜ ਦਿੱਤਾ ਕਿ ਜੀ ਇਹ ਜਿਹੜਾ ਐਪੀਟੋਮ ਹੈ ਟੈਰਰਿਜ਼ਮ ਦੀ ਜਾਂ ਮੋਦੀ ਵਰਗਾ ਜਦੋਂ ਉਹ ਹਾਰਟ ਆਫ ਏਸ਼ੀਆ ਕਾਨਫਰੰਸ ਹੋਏ ਜਾਂ ਬ੍ਰਿਕਸ ਹੋਏ ਉਹ ਕਹਿ ਕੇ ਜੀ ਇਹ ਤੇ ਦਹਿਸ਼ਤਗਰਦੀ ਦੀ ਮਾਂ ਹੈ ਸੋ ਜ਼ਾਹਿਰ ਹੈ ਵੀ ਬਹੁਤ ਸਾਰਾ ਮੀਡੀਆ ਉਹਨਾਂ ਸਟੋਰੀਜ਼ ਨੂੰ ਕੈਰੀ ਕਰਦਾ ਉਹੀ ਪ੍ਰਭਾਵ ਬਣਦਾ ਹੁਣ ਇਸ ਦਾ ਜੇ ਅਸੀਂ ਕੰਪੈਰੀਜ਼ਨ ਈਵਨ ਭਾਰਤ ਦੇ ਨਾਲ ਕਰੀਏ ਇੰਡੀਆ ਦੇ ਨਾਲ ਕਰੀਏ ਔਰ ਸਿੱਖਾਂ ਬਾਰੇ ਵੀ ਬਹੁਤ ਸਾਰਾ ਜਿਹੜਾ ਸਾਨੂੰ ਇਸ ਕਿਸਮ ਦੇ ਹੀ ਪ੍ਰਭਾਵ ਰਹੇ ਹਾਲਾਂਕਿ ਠੀਕ ਹੈ ਕਿ ਕੁਛ ਤੱਤ ਦੋਨੋਂ ਪਾਸੇ ਹਮੇਸ਼ਾ ਹੀ ਰਹੇ ਨੇ ਔਰ ਰਹਿਣੇ ਵੀ ਨੇ ਔਰ ਉਹ ਸਾਡੇ 'ਚ ਵੀ ਨੇ ਜਿਹਨਾਂ ਦੇ ਵਿੱਚ ਇੱਕ ਕੱਟੜਪੰਥੀ ਸੋਚ ਹੈ ਜਿਹੜੇ ਦੂਸਰਿਆਂ ਨੂੰ ਟੋਲਰੇਟ ਨਹੀਂ ਕਰਦੇ ਉਹ ਜੇ ਮੁਸਲਮਾਨਾਂ 'ਚ ਵੀ ਨੇ ਤਾਂ ਇਹ ਨਹੀਂ ਹੈ ਕਿ ਉਹ ਕੋਈ ਘੱਟ ਗਿਣਤੀਆਂ ਲਈ ਨੇ ਉਹਨਾਂ ਦਾ ਕਈ ਵਾਰੀ ਆਪਸ 'ਚ ਵੀ ਉਹ ਸੁੰਨੀ ਸ਼ੀਆ ਹੋਏ ਜਾਂ ਕੋਈ ਹੋਰ ਹੋਏ ਉਸ ਮੁੱਦੇ ਦੇ ਉੱਤੇ ਜਿਹੜੇ ਨੇ ਇਖਤਲਾਫਾਤ ਹੁੰਦੇ ਨੇ ਲੇਕਿਨ ਜੇ ਅਸੀਂ ਕੁੱਲ ਪਬਲਿਕ ਦਾ ਵਿਊ ਦੇਖਣਾ ਹੋਏ ਕਿ ਭਾਈ ਕੀ ਪਾਕਿਸਤਾਨ ਦੇ ਲੋਕ ਉਸ ਫਿਰਕੂ ਦਾਇਰਾਕਾਰ 'ਚ ਨੇ ਜਿਹਦੇ 'ਚ ਭਾਰਤ ਦੇ ਮੈਜੋਰਿਟੀ ਲੋਕ ਨੇ ਤੇ ਫਿਰ ਇਹਦਾ ਜਵਾਬ ਹੋਏਗਾ ਕਿ ਬਿਲਕੁਲ ਨਹੀਂ ਬਿਲਕੁਲ ਨਹੀਂ ਔਰ ਨਤੀਜਾ ਸਾਹਮਣੇ ਕਿ ਪਾਕਿਸਤਾਨ ਦੇ ਵਿੱਚ ਭਾਵੇਂ ਜਿਹੜੀਆਂ ਫਿਰਕੂ ਪਾਰਟੀਆਂ ਨੇ ਜਿਹੜੇ ਮਜ਼ਹਬ ਦੇ ਨਾਂ 'ਤੇ ਜਾਂ ਜਿਹੜੇ ਸ਼ਰੀਅਤ ਨੂੰ ਕਾਨੂੰਨ ਬਣਾਉਣਾ ਚਾਹੁੰਦੇ ਨੇ ਪਾਕਿਸਤਾਨ ਦਾ ਉਹ ਲੜਦੇ ਨੇ ਉਹਨਾਂ ਦੀਆਂ ਸਭਾਵਾਂ ਦੇ ਵਿੱਚ ਵੀ ਗੈਦਰਿੰਗ 'ਚ ਵੀ ਲੋਕ ਆਉਂਦੇ ਨੇ ਲੇਕਿਨ ਜਦੋਂ ਤੁਸੀਂ ਪੋਲੀਟੀਕਲ ਪ੍ਰੋਸੈਸ 'ਚ ਦੇਖਦੇ ਹੋ ਤਾਂ ਸੀਟਾਂ ਉਹਨਾਂ ਦੀਆਂ 5-7 ਤੋਂ ਨਹੀਂ ਵੱਧਦੀਆਂ ਇਸ ਦੇ ਉਲਟ ਭਾਰਤ ਦੇ ਵਿੱਚ ਜੇ ਅਸੀਂ ਦੇਖੀਏ ਕਿ 200 ਮਿਲੀਅਨ ਦਾ ਸੂਬਾ UP ਉਹਦੇ 'ਚ ਇੱਕ ਭਗਵੇ ਕੱਪੜਿਆਂ ਵਾਲਾ ਜਿਹੜਾ ਨਫ਼ਰਤ ਨਾਲ ਭਰਿਆ ਹੋਇਆ ਹੈ ਜਿਹੜਾ ਜਿਹਦੇ ਖਿਲਾਫ਼ ਕਤਲ ਦੇ ਔਰ ਹਮਲੇ ਅਗਜ਼ਨੀ ਦੇ ਕੇਸ ਸੀ ਆਦਿਤਿਆਨਾਥ ਯੋਗੀ ਉਹ ਕਿਸ ਕਦਰ ਚੀਫ ਮਿਨਿਸਟਰ ਬਣਦਾ ਕਿੰਨੀਆਂ ਸੀਟਾਂ ਜਿੱਤ ਕੇ ਜਿਹਨੇ ਹਜ਼ਾਰਾਂ ਮੁਸਲਮਾਨਾਂ ਦਾ ਕਤਲੇਆਮ ਕੀਤਾ ਹੈ ਜਿਹੜਾ ਈਵਨ ਜੇ ਉਹਨੂੰ ਕਿਸੇ ਮੁਸਲਮਾਨੀ ਡੈਲੀਗੇਸ਼ਨ ਨੇ ਟੋਪੀ ਦਿੱਤੀ ਅਤੇ ਉਹਨੇ ਕਿਹਾ ਜੀ ਇਹ ਨਹੀਂ ਮੈਂ ਪਾਣੀ ਹੈ ਨਰਿੰਦਰ ਮੋਦੀ ਉਹ ਪ੍ਰਾਈਮ ਮਿਨਿਸਟਰ ਬਣਿਆ ਔਰ ਭਾਰਤ ਦੇ ਅੱਜ ਇਹੀ ਨਹੀਂ ਵੀ ਦਿੱਲੀ ਦੀ ਸਰਕਾਰ ਚਲੋ ਜੇ ਇੱਕ ਵਾਰੀ ਗਲਤੀ ਹੋ ਗਈ 2014 'ਚ ਲੋਕਾਂ ਨੇ ਇਹਨਾਂ ਨੂੰ ਬਣਾ ਦਿੱਤਾ 21 ਸੂਬਿਆਂ ਦੇ ਵਿੱਚ ਭਾਰਤ ਦੇ BJP ਦੀ ਹਕੂਮਤ ਹੈ ਜਿਹੜੀ RSS ਦੀ ਆਈਡੀਓਲੋਜੀ ਹਿੰਦੂ ਹਿੰਦੀ ਹਿੰਦੁਸਤਾਨ ਹੈ
ਔਰ ਜਿਹੜੇ ਨਫ਼ਰਤ ਤੋਂ ਬਿਨਾਂ ਜਿਹਨਾਂ ਦੇ ਕੋਲ ਕੁਛ ਹੈ ਹੀ ਨਹੀਂ ਹੁਣ ਇਹਦਾ ਕੰਪੈਰੀਜ਼ਨ ਪਾਕਿਸਤਾਨ ਨਾਲ ਕਰੋ ਇਹ ਠੀਕ ਹੈ ਕਿ ਪਾਕਿਸਤਾਨ 'ਚ 70 ਸਾਲ ਦੇ ਪੀਰੀਅਡ 'ਚ ਅੱਧਾ ਕੁ ਵਕਤ ਫੌਜੀ ਰੂਲ ਜਾਂ ਮਾਰਸ਼ਲ ਲਾਅ ਜਾਂ ਦੂਸਰੇ ਦੇ ਥੱਲੇ ਰਹੇ ਲੇਕਿਨ ਉਸ ਪੀਰੀਅਡ 'ਚ ਵੀ ਔਰ ਜਿਹੜਾ ਵੀ ਇਹਨਾਂ ਦਾ ਡੈਮੋਕਰੇਟਿਕ ਪੀਰੀਅਡ ਹੁਣ ਤਾਂ ਤੀਸਰੀ ਹਕੂਮਤ ਆਏਗੀ ਇਮਰਾਨ ਖਾਨ ਦੀ ਜਿਹੜੀ ਕਿ ਪੀਸਫੁਲੀ 5 ਸਾਲ ਪਹਿਲਾਂ ਜ਼ਰਦਾਰੀ ਨੇ ਕੱਢੇ ਫਿਰ ਨਵਾਜ਼ ਸ਼ਰੀਫ ਨੇ ਕੀਤਾ ਉਹਨਾਂ ਦੀ ਜਿਹੜੀ ਪੀਸਫੁਲ ਟ੍ਰਾਂਜ਼ੀਸ਼ਨ ਹੋਈ ਹੈ ਔਰ ਇਹ ਸਾਰੀਆਂ ਮੇਨ ਸਟ੍ਰੀਮ ਪਾਰਟੀਆਂ ਨੇ ਔਰ ਇਹਨਾਂ ਦੇ ਵਿੱਚ ਔਰ ਪਾਕਿਸਤਾਨ ਦੇ ਤਾਂ ਈਵਨ ਹੁਣ ਹਾਲ ਇਹ ਹੈ ਕਿ ਜੇ 200 ਮਿਲੀਅਨ ਮੁਸਲਮਾਨ ਨੇ ਭਾਰਤ ਦੇ ਵਿੱਚ ਅਤੇ ਐਮ ਪੀ ਦੇਖ ਲਓ ਉਹਨਾਂ ਦੇ ਕਿੰਨੇ ਕਿੰਨੇ ਬਿਲਕੁਲ ਉਹਨਾਂ ਦਾ ਉਹ ਬਿਲਕੁਲ ਈਵਨ ਔਰ ਜਿਵੇਂ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਕਿਸੇ ਮੁਸਲਮਾਨ ਨੂੰ ਟਿਕਟ ਨਹੀਂ ਦਿੱਤੀ ਯੂਪੀ 'ਚ ਕਿਸੇ ਮੁਸਲਮਾਨ ਨੂੰ ਨਹੀਂ ਦਿੱਤੀ ਹੁਣ ਕਾਂਗਰਸ ਦੇ ਉੱਤੇ ਵੀ ਐਸਾ ਹਿੰਦੂਤਵਾ ਦਾ ਭੂਤ ਸਵਾਰ ਹੈ ਕਿ ਉਹ ਵੀ ਮੁਸਲਮਾਨਾਂ ਨੂੰ ਬਹੁਤ ਘੱਟ ਦਿੰਦੇ ਨੇ ਪਾਕਿਸਤਾਨ ਦੇ ਵਿੱਚ ਭਾਵੇਂ ਪਰਵੇਜ਼ ਮੁਸ਼ਰਫ਼ ਦੇ ਵਿਹੜੇ ਉਹ ਲੋਕ ਉੱਥੇ ਦੇ ਲੋਕਾਂ ਨੇ ਦੇਖਣਾ ਵੀ ਉਹਨੇ ਕੀ ਕੀਤਾ ਜਾਂ ਠੀਕ ਕੀਤਾ ਜਾਂ ਗਲਤ ਕੀਤਾ ਪਰ ਦੋ ਗੱਲਾਂ ਜਿਹਦੇ ਕਰਕੇ ਮੈਂ ਐਡਮਾਇਰ ਕਰਦਾ ਉਹਨੂੰ ਜੇ ਅੱਜ ਵਾਈਬ੍ਰੈਂਟ ਮੀਡੀਆ ਹੈ ਪਾਕਿਸਤਾਨ ਜਿਹੜਾ ਭਾਰਤ ਨਾਲੋਂ ਜ਼ਿਆਦਾ ਆਜ਼ਾਦ ਹੈ ਇਹ ਮੁਸ਼ਰਫ਼ ਦੀ ਬਦੌਲਤ ਹੈ ਹਾਲਾਂ ਉਹੀ ਮੀਡੀਆ ਮੁੜ ਕੇ ਉਹਦੇ ਪਿੱਛੇ ਵੀ ਪਿਆ ਔਰ ਉਹਦੇ ਡਿਕਲਾਈਨ ਦਾ ਕਾਰਨ ਬਣਿਆ ਔਰ ਦੂਸਰਾ ਮੁਸ਼ਰਫ਼ ਨੇ ਘੱਟ ਗਿਣਤੀਆਂ ਦੇ ਲਈ ਔਰਤਾਂ ਦੇ ਲਈ ਭਾਰਤ ਦੇ ਵਿੱਚ ਤਾਂ ਪਾਰਲੀਮੈਂਟ ਅੱਜ ਤੱਕ ਵਿਮੈਨ ਰਿਜ਼ਰਵੇਸ਼ਨ ਬਿੱਲ ਨਹੀਂ ਪਾਸ ਕਰ ਸਕੀ ਪਾਕਿਸਤਾਨ ਦੇ ਵਿੱਚ ਰਿਜ਼ਰਵੇਸ਼ਨ ਔਰਤਾਂ ਦੀ ਔਰ ਘੱਟ ਗਿਣਤੀਆਂ ਦੀ ਇਹ ਮੁਸ਼ਰਫ਼ ਪੀਰੀਅਡ ਦੇ ਵਿੱਚ ਹੋਈ ਔਰ ਇਸ ਦੇ ਨਾਲ ਇਹੀ ਨਹੀਂ ਕਿ ਵੀ ਉਹ ਜਿਹੜੇ ਘੱਟ ਗਿਣਤੀਆਂ ਵਾਲੇ ਜਿਹੜੇ ਨੇ ਉਹ ਸਿਰਫ ਰਿਜ਼ਰਵੇਸ਼ਨ ਵਾਲੀਆਂ ਸੀਟਾਂ ਤੋਂ ਹੀ ਲੜ ਸਕਦੇ ਨੇ ਇਹ ਵੀ ਇਹ ਯਕੀਨੀ ਬਣਾਇਆ ਗਿਆ ਕਿ ਉਹ ਜਨਰਲ ਸੀਟਾਂ ਤੋਂ ਵੀ ਖਲੋ ਕਿ ਉਹਨਾਂ ਦੀ ਆਬਾਦੀ ਦੇ ਲਿਹਾਜ਼ ਨਾਲ ਉਹਨਾਂ ਦਾ ਅਸੈਂਬਲੀਆਂ ਦੇ ਵਿੱਚ ਉਹ ਭਾਵੇਂ ਨੈਸ਼ਨਲ ਹੈ ਜਾਂ ਸਟੇਟ ਹੈ ਉਹਨਾਂ ਦਾ ਆਪਣੇ ਮੈਂਬਰ ਹੋਣਗੇ ਉਹ ਦੋ ਸਿੱਖ ਜਿਹੜੇ ਨੇ ਹੁਣ ਪ੍ਰੋਵਿੰਸ਼ੀਅਲ ਅਸੈਂਬਲੀ ਇੱਕ ਪੰਜਾਬ 'ਚੋਂ ਔਰ ਇੱਕ ਖੈਬਰ ਪਖਤੂਨਵਾ 'ਚੋਂ ਨੋਮੀਨੇਟ ਕੀਤਾ ਗਿਆ ਪਰ ਉਹ ਜਨਰਲ ਸੀਟਾਂ ਦੇ ਉੱਤੇ ਵੀ ਖਲੋ ਸਕਦੇ ਨੇ ਹੁਣ ਜ਼ਾਹਰ ਹੈ ਕਿ ਜਨਰਲ ਸੀਟਾਂ 'ਤੇ ਮੈਜੋਰਟੀ ਤਾਂ ਮੁਸਲਮਾਨਾਂ ਦੀ ਹੋਏਗੀ ਲੇਕਿਨ ਮੈਂ ਇਹ ਦੇਖ ਰਿਹਾ ਕਿ ਜਿੱਥੇ ਇਹ ਸੀ ਜੀ ਪਾਕਿਸਤਾਨ 'ਚ ਜਿਹਾਦ ਆ ਗਿਆ ਇਸਲਾਮੀਕਰਨ ਆ ਗਿਆ ਇਹਨਾਂ ਦੇ ਮੀਡੀਆ ਦੀ ਮੇਨ ਖਬਰ ਹੈ ਕਿ ਮੁਸਲਿਮ ਮੈਜੋਰਟੀ ਏਰੀਆਜ਼ ਇਲੈਕਟ 3 ਹਿੰਦੂ ਕੈਂਡੀਡੇਟਸ ਇਨ ਪਾਕਿਸਤਾਨ ਸਿੰਧ ਹੁਣ ਪਾਕਿਸਤਾਨ ਦਾ ਸੂਬਾ ਸਿੰਧ ਹੈ ਔਰ ਇਹਦੇ 'ਚ ਉਹਨਾਂ ਨੇ 3 ਹਿੰਦੂ ਕੈਂਡੀਡੇਟ ਮਹੇਸ਼ ਮਲਾਨੀ ਹਰੀ ਰਾਮ ਕਿਸ਼ਵਾੜੀ ਅਤੇ ਗਿਆਨ ਚੰਦ ਜਿਹੜੇ ਨੇ ਜਨਰਲ ਸੀਟਾਂ ਤੋਂ ਜਿੱਤੇ ਨੇ ਜਿਹੜੀਆਂ ਮੁਸਲਿਮ ਮੈਜੋਰਟੀ ਸੀਟਾਂ ਔਰ ਤਿੰਨੋਂ ਪਾਕਿਸਤਾਨ ਪੀਪਲਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਔਰ ਇਹਨਾਂ ਦੀ ਖਬਰ ਹੈ ਟ੍ਰਿਬਿਊਨ ਦੀ ਕਰਾਚੀ ਡੇਟ ਲਾਈਨ ਦੇ ਨਾਲ 3 ਹਿੰਦੂ ਕੈਂਡੀਡੇਟਸ ਆਫ ਪਾਕਿਸਤਾਨ ਪੀਪਲਸ ਪਾਰਟੀ ਵਰ ਇਲੈਕਟਿਡ ਫਰੋਮ ਦਾ ਮੁਸਲਿਮ ਮੈਜੋਰਟੀ ਏਰੀਆਜ਼ ਇਨ ਪਾਕਿਸਤਾਨ ਸਿੰਧ ਪ੍ਰੋਵਿੰਸ ਇਨ ਦਾ July 25 ਜਨਰਲ ਇਲੈਕਸ਼ਨ ਇਹ ਮੀਡੀਆ ਰਿਪੋਰਟ ਸੈਡ ਔਨ ਟਿਊਜ਼ਡੇ ਮਹੇਸ਼ ਮਲਾਨੀ ਵਨ ਏ ਨੈਸ਼ਨਲ ਅਸੈਂਬਲੀ ਸੀਟ ਫਰੋਮ ਥਾਰਪਕਰ ਇਹ ਹਲਕਾ 222 ਹੈ ਵਾਇਲ ਹਰੀ ਰਾਮ ਕਿਸ਼ਵਾਰੀ ਲਾਲ ਐਂਡ ਜਮਸ਼ੂਰੀ ਗਿਆਨੂ ਮਲ ਇਲੀਅਸ ਗਿਆਨ ਚੰਦ ਵਰ ਇਲੈਕਟਿਡ ਫਰੋਮ ਦਾ ਪ੍ਰੋਵਿੰਸ਼ੀਅਲ ਅਸੈਂਬਲੀ ਸੀਟਸ 147 ਔਰ 81 ਰਿਸਪੈਕਟਿਵਲੀ ਦਾ ਡੇਲੀ ਟਾਈਮਜ਼ ਰਿਪੋਰਟਡ ਟੂਡੇ ਇੱਕ ਜਿਹੜਾ ਨੈਸ਼ਨਲ ਅਸੈਂਬਲੀ ਚੁਣਿਆ ਗਿਆ ਹਿੰਦੂ ਦੋ ਜਿਹੜੇ ਨੇ ਉਹ ਸਿੰਧ ਦੀ ਔਰ ਜਨਰਲ ਸੀਟਾਂ ਤੋਂ ਰਿਜ਼ਰਵੇਸ਼ਨ ਵਾਲੀਆਂ ਸੀਟਾਂ ਅੱਡ ਨੇ ਆਲ ਦਾ 3 ਕੈਂਡੀਡੇਟਸ ਵਨ ਫਰੋਮ ਦਾ ਜਨਰਲ ਸੀਟਸ ਫਾਰ ਦਾ ਫਸਟ ਟਾਈਮ ਐਵਰ ਇਨ ਦਾ ਹਿਸਟਰੀ ਆਫ ਦਾ ਕੰਟਰੀ ਜੇ ਏਡਾ ਹੀ ਉੱਥੇ ਫਿਰਕੂ ਮਾਹੌਲ ਬਣਿਆ ਹੋਇਆ ਹੈ ਤਾਂ ਹਿੰਦੂ ਕੈਂਡੀਡੇਟ ਕਿਵੇਂ ਜਿੱਤ ਗਏ ਉਹਨਾਂ ਦੀਆਂ ਜਨਰਲ ਸੀਟਾਂ ਤੋਂ ਮਲਾਨੀ ਵਨ ਇਸ ਸੀਟ ਅੱਗੇ ਡੀਟੇਲ ਹੈ ਔਰ ਕੋਈ ਛੋਟੇ ਮਾਰਜਿਨ ਨਾਲ ਨਹੀਂ ਜਿੱਤੇ ਮਲਾਨੀ ਨੇ 1,06,630 ਵੋਟਾਂ ਲਈਆਂ ਔਰ ਜਿਹੜਾ ਉਹਨਾਂ ਦਾ ਵਿਰੋਧੀ ਸੀ ਉਹਨੂੰ 87,261 ਮਿਲੀਆਂ ਇਸੇ ਤਰ੍ਹਾਂ ਔਰ ਜਿਹੜੀ ਹਿੰਦੂ ਪਾਪੂਲੇਸ਼ਨ ਹੈ ਉੱਥੇ ਉਹ 50% ਤੋਂ ਵੀ ਘੱਟ ਹੈ ਲੇਕਿਨ ਇਹ ਮੁਸਲਮਾਨਾਂ ਨੇ ਹਿੰਦੂ ਕੈਂਡੀਡੇਟ ਚੁਣਿਆ ਇਸੇ ਤਰ੍ਹਾਂ ਕਿਰਸ਼ਵਾਰੀ ਲਾਲ ਹੂ ਇਜ਼ ਕੰਸਿਡਰਡ ਏ ਕਲੋਜ਼ ਫਰੈਂਡ ਆਫ ਫਾਰਮਰ ਪ੍ਰੈਜੀਡੈਂਟ ਆਸਿਫ ਜ਼ਰਦਾਰੀ ਵਨ ਇਸ ਸੀਟ ਫਰੋਮ ਮੀਰਪੁਰ ਖਾਸ ਡਿਸਟ੍ਰਿਕਟ ਵਿਚ ਹੈਜ਼ ਟੋਟਲ ਪਾਪੂਲੇਸ਼ਨ ਆਫ ਅਰਾਊਂਡ 15 ਲੱਖ ਆਊਟ ਆਫ ਵਿਚ 23% ਆਰ ਹਿੰਦੂ ਸਿਰਫ 23% ਉੱਥੇ ਹਿੰਦੂ ਆਬਾਦੀ ਹੈ ਪਰ ਇਹ ਇਹਨੇ ਸੀਟ ਜਿੱਤੀ ਜਿੱਥੇ ਕਿ ਆਲਮੋਸਟ 77% ਜਿਹੜੇ ਨੇ ਉਹ ਮੁਸਲਮਾਨ ਨੇ ਔਰ ਉਹਨੇ 33,201 ਵੋਟਾਂ ਲਈਆਂ ਔਰ ਜਿਹੜਾ ਉਹਨਾਂ ਦਾ ਵਿਰੋਧੀ ਸੀ ਐਮ ਕਿਊ ਐਮ ਦਾ ਮੁਜੀਬੁਲ ਹੱਕ ਹੂ ਗੋਟ 23,500 ਇਹ ਅਸੈਂਬਲੀ ਦੇ ਲਈ ਸਟੇਟ ਦੀ
ਹੁਣ ਇੱਕ ਮੁਸਲਮਾਨ ਕੈਂਡੀਡੇਟ ਨੂੰ ਇੱਕ ਹਿੰਦੂ ਕੈਂਡੀਡੇਟ ਹਰਾ ਰਿਹਾ ਜਿੱਥੇ ਹਿੰਦੂ ਸਿਰਫ 23% ਨੇ, ਇਹ ਦੱਸਦਾ ਵੀ ਕਿੰਨੀ ਕੁ ਫਿਰਕਾ ਪ੍ਰਸਤੀ ਹੈ ਉੱਥੇ। ਫਿਰ ਉਹਨਾਂ ਨੇ ਉਹ ਇੱਕ ਹੋਰ ਹਲਕੇ ਦੀ ਗੱਲ ਕੀਤੀ, ਥਾਨੋ ਬੋਲਾ ਖਾਨ ਸਿੰਧ ਦਾ ਕੋਇਸਤਾਨ ਰੀਜਨ 'ਚ ਹੈ, ਉੱਥੇ ਜਿਹੜੀ ਹੈ ਹਿੰਦੂ ਪਾਪੂਲੇਸ਼ਨ ਵੀ ਹੈ, ਉਹਦੇ 'ਚ ਉਹਨਾਂ ਨੇ 34,927 ਵੋਟਾਂ ਦੇ ਨਾਲ ਮਲਿਕ ਚੰਗੇਜ਼ ਖਾਨ ਨੂੰ ਹਰਾਇਆ ਜਿਹਨੂੰ 26,000 ਵੋਟਾਂ ਮਿਲੀਆਂ। ਫਿਰ ਉਹਨਾਂ ਨੇ ਕਿਹਾ ਜੀ ਹਿੰਦੂ ਆਰਗਨਾਈਜੇਸ਼ਨਸ ਇਨ ਪਾਕਿਸਤਾਨ ਵੈਲਕਮਡ ਦਾ ਇਲੈਕਸ਼ਨ ਰਿਜ਼ਲਟਸ ਆਫ ਦਾ ਹਿੰਦੂ ਕੈਂਡੀਡੇਟਸ ਇਨ ਜਨਰਲ ਸੀਟਸ, ਔਰ ਅੱਗੇ ਉਹਨਾਂ ਦੀਆਂ ਵਧਾਈਆਂ ਦੀਆਂ ਗੱਲ ਹੈ। ਸੋ ਇਹ ਆਪਣੇ ਆਪ ਦੇ ਵਿੱਚ ਹੁਣ ਅੱਜ ਦੇ ਭਾਰਤ ਦੇ ਵਿੱਚ ਇਮੈਜਿਨ ਕਰੋ ਕਿ ਕੋਈ ਮੁਸਲਮਾਨ ਭਾਰਤ 'ਚ ਹਿੰਦੂ ਮੈਜੋਰਿਟੀ ਸੀਟ ਤੋਂ ਜਿੱਤ ਗਿਆ ਹੈ, ਉਹ ਤਾਂ ਮੁਸਲਮਾਨਾਂ ਦੇ ਹਲਕੇ 'ਚ ਨਹੀਂ ਉਹਨਾਂ ਨੂੰ ਜਿਹੜਾ ਉਹ ਵੋਟਾਂ ਪਾਉਣ ਦਿੰਦੇ ਜਾਂ ਲੈਣ ਦਿੰਦੇ। ਫਿਰ ਇਸ ਦੇ ਨਾਲ ਹੀ ਜੇ ਅਸੀਂ ਈਵਨ ਜਿਹੜੀਆਂ ਪਾਰਟੀਆਂ ਦਾ ਸੰਬੰਧ ਐਕਸਟ੍ਰੀਮ ਲਾਈਨ ਨਾਲ ਹੈ, ਜਿਹੜੀ ਸ਼ਰੀਅਤ ਦਾ ਕਰਦੀਆਂ ਨੇ, ਜਿਹਨਾਂ ਨੂੰ ਰਿਲੀਜੀਅਸ ਪਾਰਟੀਜ਼ ਉਹਦੇ ਬਾਰੇ ਖਬਰ ਹੈ, ਪਾਕ ਰਿਲੀਜੀਅਸ ਪਾਰਟੀ ਸੀ ਡਿਪ ਇਨ ਵੋਟ ਸ਼ੇਅਰ, ਕਿ ਪਾਕਿਸਤਾਨ ਦੀਆਂ ਤਾਜ਼ਾ ਚੋਣਾਂ ਦੇ ਵਿੱਚ ਜਿਹੜੀਆਂ ਧਾਰਮਿਕ ਪਾਰਟੀਆਂ ਦੀਆਂ ਪਹਿਲਾਂ ਸੀਟਾਂ ਸੀ ਜਾਂ ਜਿੰਨੇ ਪਰਸੈਂਟ ਵੋਟਾਂ ਉਹਨਾਂ ਨੂੰ ਪਹਿਲਾਂ ਮਿਲਦੀਆਂ ਸੀ ਉਹਦੇ ਨਾਲੋਂ ਵੀ ਉਹਨਾਂ ਦੀਆਂ ਵੋਟਾਂ ਬਹੁਤ ਡਿਪ ਹੁੰਦਾ ਥੱਲੇ ਨੂੰ ਜਾਣਾ। 12 ਰਿਲੀਜੀਅਸ ਪਾਰਟੀਜ਼ ਇਨਕਲੂਡਿੰਗ ਮੁੰਬਈ ਅਟੈਕ ਮਾਸਟਰ ਮਾਇੰਡ ਹਾਫਿਜ਼ ਸਈਦ ਬੈਕਟ ਅੱਲਾਹੂ ਅਕਬਰ ਤਹਿਰੀਕ ਵਿੱਚ ਕੰਟੈਸਟਡ ਦਾ ਜਨਰਲ ਇਲੈਕਸ਼ਨ ਇਨ ਪਾਕਿਸਤਾਨ ਸੋ ਏ ਡੈਕਲਾਈਨ ਇਨ ਦੇਅਰ ਵੋਟ ਸ਼ੇਅਰ ਵੈਨ ਕੰਪੇਅਰਡ ਵਿਦ 2013 ਪੋਲ ਸਕਿਓਰਿੰਗ ਜਸਟ ਓਵਰ 9% ਆਫ ਦਾ ਟੋਟਲ ਵੋਟਸ ਪੋਲਡ ਅਕਰੋਸ ਦਾ ਕੰਟਰੀ, ਕਿ 2013 ਨਾਲੋਂ ਵੀ ਉਹਨਾਂ ਨੂੰ ਉਹਨਾਂ ਦਾ ਪਰਸੈਂਟੇਜ ਬਹੁਤ ਥੱਲੇ ਗਈ, ਸਿਰਫ 9% ਲੋਕ। ਹੁਣ 100 ਚੋਂ ਸਾਰੇ ਪਾਕਿਸਤਾਨ ਦੇ 100 ਚੋਂ 91 ਲੋਕ ਕਹਿੰਦੇ ਨੇ ਸਾਨੂੰ ਇਹ ਕਬੂਲ ਨਹੀਂ ਨੇ। ਸੋ ਕਿਹੜਾ ਜਿਹਾਦ ਆ ਗਿਆ ਉੱਥੇ ਜਾਂ ਕਿਹੜਾ ਇਸਲਾਮੀਕਰਨ ਹੈ? ਅਕੋਰਡਿੰਗ ਟੂ ਇਲੈਕਸ਼ਨ ਕਮਿਸ਼ਨ ਆਫ ਪਾਕਿਸਤਾਨ ਦਾ ਹਾਈਐਸਟ ਨੰਬਰ ਆਫ ਵੋਟਸ ਫਾਰ ਰਿਲੀਜੀਅਸ ਪਾਰਟੀਜ਼ ਵਾਸ ਕਾਸਟ ਇਨ ਪੰਜਾਬ, ਬਟ ਦੈਟ ਕੰਟਰੀਬਿਊਟਡ ਟੂ ਓਨਲੀ 7.98% ਆਫ ਦਾ ਪ੍ਰੋਵਿੰਸ ਓਵਰਆਲ ਵੋਟ ਬੈਂਕ, ਦਾ ਲੋਐਸਟ ਅਮੰਗ ਆਲ ਅਦਰ ਪ੍ਰੋਵਿੰਸਿਸ ਇਨ ਪੰਜਾਬ। ਫਿਰ ਇਹਨਾਂ ਨੇ ਅੱਗੇ ਹੋਰ ਵੀ ਜਿਹੜਾ ਵੇਰਵੇ ਦਿੱਤੇ ਨੇ ਵੀ ਕਿੱਥੇ ਕਿੰਨੀਆਂ ਵੋਟਾਂ ਮਿਲੀਆਂ। ਸੋ ਉਹਦੇ 'ਚ ਉਹਨਾਂ ਨੇ ਕੰਕਲੂਡ ਕੀਤਾ ਕਿ ਭਾਈ ਇਹਨਾਂ ਦੀ ਜਿਹੜੀ ਹੈ ਕੋਈ ਸਪੋਰਟ ਨਹੀਂ। ਹੁਣ ਜ਼ਾਹਰ ਹੈ ਕਿ ਜਦੋਂ ਅਸੀਂ ਵੀ ਇਸ ਨੂੰ ਜਦੋਂ ਸ਼ਸ਼ੀ ਥਰੂਰ ਨੇ ਜਿਹੜਾ ਕਿ ਅੰਡਰ ਸੈਕਟਰੀ ਰਿਹਾ UN ਦਾ, ਕਾਂਗਰਸ ਦਾ ਵੱਡਾ ਲੀਡਰ ਹੈ, ਔਰ ਬੇਸ਼ੱਕ ਜਿਹੜੀ ਸੁਨੰਦਾ ਪੁਸ਼ਕਰ ਉਹਦੀ ਵਾਈਫ ਦੇ ਕਤਲ ਜਿਹੜਾ ਸੁਸਾਈਡ ਦੇ ਮਾਮਲੇ 'ਚ ਉਹਨੂੰ ਹੁਣ ਫਸਾਇਆ ਵੀ ਹੋਇਆ ਕਿ ਬਈ ਉਹਦਾ ਕਤਲ ਹੈ, ਇਹਨੇ ਹੀ ਕਰਵਾਇਆ ਜਾਂ ਉਹ ਮਜਬੂਰ ਕੀਤਾ ਉਹਨੂੰ, ਪਰ ਉਹਨੇ ਪਿਛਲੇ ਦਿਨਾਂ 'ਚ ਕੇਰਲਾ ਦਾ ਇਹਨੇ ਬਿਆਨ ਦਿੱਤਾ ਸੀ ਕਿ ਵੀ ਜੇ ਇਹ 2019 ਦੀਆਂ ਚੋਣਾਂ BJP ਜਿੱਤ ਗਈ ਤਾਂ ਪਾਕਿਸਤਾਨ ਜਿਹੜਾ ਹੈ ਜਿਹੜਾ ਇੰਡੀਆ ਹੈ ਉਹ ਹਿੰਦੂ ਪਾਕਿਸਤਾਨ ਬਣ ਜਾਏਗਾ। ਹੁਣ ਇਸ ਦੇ ਉੱਤੇ ਅਸੀਂ ਵੀ ਕਮੈਂਟ ਕੀਤਾ ਸੀ ਕਿ ਭਾਈ ਇਹ ਡਾਇਰੈਕਸ਼ਨ ਤਾਂ ਇਹੀ ਜਾ, ਪਰ ਮੈਂ ਇਸ ਗੱਲ ਦੀ ਤਾਰੀਫ ਕਰਦਾ ਕਿ ਵੀ ਘੱਟੋ ਘੱਟ TM ਕ੍ਰਿਸ਼ਨਾ ਵਰਗਾ ਕੋਈ ਕੋਲਮਨਿਸਟ ਹੈ ਜਿਹਨੇ ਈਵਨ, ਹਾਲਾਂਕਿ ਇਹ ਕਹਿਣ ਤੋਂ ਬਾਅਦ ਸ਼ਸ਼ੀ ਥਰੂਰ ਦੇ ਦਫ਼ਤਰ 'ਤੇ ਹਮਲਾ ਹੋਇਆ ਦਿੱਲੀ 'ਚ, ਉਸ ਦੇ ਹੋਰ ਉਹਦੇ ਖਿਲਾਫ ਮੀਡੀਆ ਨੇ ਵੀ ਲਿਖਿਆ ਜੀ ਇਹ ਕਿਵੇਂ ਹੋ ਸਕਦਾ, ਪਾਕਿਸਤਾਨ ਤਾਂ ਇੰਨਾ ਉੱਥੇ ਤਾਂ ਹੈ ਹੀ ਤਾਲਿਬਾਨ ਨੇ, ਇਹ ਤਾਂ ਜਿਹੜੀ ਸਾਡੀ ਡੈਮੋਕ੍ਰੇਸੀ ਹੈ ਦੂਜਾ। ਪਰ TM ਕ੍ਰਿਸ਼ਨਾ ਨੇ ਆਪਣੇ ਕੋਲਮ ਦੇ ਵਿੱਚ ਇਸ ਗੱਲ ਨੂੰ ਕਿਹਾ ਵੀ ਇਹ ਕਹਿ ਕੇ ਸ਼ਸ਼ੀ ਥਰੂਰ ਨੇ ਪਾਕਿਸਤਾਨ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਔਰ ਉਹਨੇ ਐਕਸਪਲੇਨ ਕੀਤਾ, ਔਰ ਮੈਂ ਇਹ ਸਮਝਦਾ ਵੀ ਵਿਜ਼ਡਮ ਸਿਆਣਪ ਇਹੀ ਹੁੰਦੀ ਹੈ ਕਿ ਜਿਹੜਾ ਤੁਸੀਂ ਆਰਗੂਮੈਂਟ ਦਿੱਤੇ ਉਸ ਆਰਗੂਮੈਂਟ ਦੇ ਲਈ ਤੁਸੀਂ ਕੀ ਜਸਟੀਫਿਕੇਸ਼ਨ ਦਿੰਦੇ। ਔਰ ਉਹਦਾ ਹੈਡਲਾਈਨ ਹੈ ਦਾ TM ਕ੍ਰਿਸ਼ਨਾ ਕੋਲਮ, ਜਿਹੜਾ ਉਹਨਾਂ ਦਾ ਕੋਲਮ ਹੈ ਸਕਰੋਲ ਦੇ ਵਿੱਚ, ਇਨਵੋਕਿੰਗ ਹਿੰਦੂ ਪਾਕਿਸਤਾਨ ਥਰੂਰ ਬਿਲਿਟਲਸ ਇਸਲਾਮਿਕ ਪਾਕਿਸਤਾਨ ਟੂ ਮੇਕ ਏ ਪੁਆਇੰਟ, ਕਿ ਆਪਣੀ ਗੱਲ ਕਹਿਣ ਲਈ ਜਿਹੜਾ ਕਿ ਉਹ ਕੋਈ ਹੋਰ ਵੀ ਏਡੀਐਮ ਰਾਹੀਂ ਕਹਿ ਸਕਦਾ ਸੀ, ਉਹਨੇ ਇਸਲਾਮਿਕ ਪਾਕਿਸਤਾਨ ਨੂੰ ਨੀਵਾਂ ਦਿਖਾਇਆ। ਔਰ ਉਹਦੇ 'ਚ ਉਹਨਾਂ ਨੇ ਜਿਹੜੇ ਆਰਗੂਮੈਂਟ ਦਿੱਤੇ ਨੇ ਉਹਨਾਂ 'ਚ ਉਹਨਾਂ ਨੇ ਕਿਹਾ ਕਿ ਵੀ ਪਹਿਲੀ ਗੱਲ ਵੀ ਸੀਮ ਓਬਲੀਵੀਅਸ ਟੂ ਦਾ ਫੈਕਟ ਦੈਟ ਦਿਸ ਐਕਸਪ੍ਰੈਸ਼ਨ ਇਜ਼ ਰਿਡਨ ਵਿਦ ਇਨਸੈਂਸਿਟੀਵਿਟੀ, ਉਹਨੇ ਕਿਹਾ ਵੀ ਇਹਦੇ 'ਚ ਸੰਵੇਦਨਹੀਨਤਾ ਹੈ, ਕਿਉਂ ਵੀ ਹੈਵ ਟੇਕਨ ਫੋਰ ਗਰਾਂਟਿਡ ਦੈਟ ਪਾਕਿਸਤਾਨ ਇਜ਼ ਏ ਬ੍ਰੋਕਨ ਸਟੇਟ ਫਿਲਡ ਵਿਦ ਹੇਟ ਮੌਂਗਰਿੰਗ ਡੀਮਨਸ ਐਂਡ ਮੌਂਸਟਰਸ ਐਂਡ ਦੇਅਰ ਫੋਰ ਇਨ ਆਰਡਰ ਟੂ ਫਰਾਈਟਨ ਇੰਡੀਅਨ ਸਿਟੀਜ਼ਨ ਵੀ ਜਸਟ ਨੀਡ ਟੂ ਕਾਲ ਆਊਟ ਇਟਸ ਨੇਮ। ਕਹਿੰਦੇ ਜੀ ਅਸੀਂ ਇਹ ਅਜ਼ਿਊਮ ਕਰ ਲਿਆ
ਕਿ ਪਾਕਿਸਤਾਨ ਤਾਂ ਬੜੀ ਰਾਕਸ਼ਾਂ ਦੀ ਔਰ ਡਰਾਉਣੀ ਸਟੇਟ ਹੈ ਔਰ ਇੰਡੀਅਨ ਸਿਟੀਜ਼ਨ ਨੂੰ ਡਰਾਉਣ ਦੇ ਲਈ ਕਿ ਜੀ ਜੇ ਬੀਜੇਪੀ ਆਈ ਤੇ ਜਿਹੜਾ ਪਾਕਿਸਤਾਨ ਬਣ ਜਾਏਗਾ ਹਿੰਦੂ ਪਾਕਿਸਤਾਨ ਇਹਨੂੰ ਯੂਜ਼ ਕੀਤਾ ਗਿਆ ਇਸ ਐਕਸਪ੍ਰੈਸ਼ਨ ਇਜ਼ਨਟ ਇਟ ਸਰਪ੍ਰਾਈਜ਼ਿੰਗ ਦੈਟ ਐਰੋਡਾਈਟ ਐਂਡ ਡਿਪਲੋਮੈਟਿਕਲੀ ਗਰੂਮਡ ਥਰੂਰ ਹੂ ਹੈਜ਼ ਆਕੂਪਾਈਡ ਦਾ ਹਾਈਐਸਟ ਆਫਿਸਿਸ ਐਟ ਦਾ ਯੂਨਾਈਟਿਡ ਨੇਸ਼ਨਸ ਡਿਡਨਟ ਪੌਜ਼ ਫੋਰ ਏ ਮੂਮੈਂਟ ਬਿਫੋਰ ਦਿਸ ਐਂਟਰੈਂਸ ਕਿ ਇੰਨਾ ਸਿਆਣਾ ਬਹਿਣਾ ਬੰਦਾ ਜਿਹੜਾ ਯੂ ਐਨ ਲੈਵਲ 'ਤੇ ਰਿਹਾ ਉਹਨੇ ਸੋਚਿਆ ਨਹੀਂ ਵੀ ਉਹ ਕਹਿ ਕੀ ਰਿਹਾ ਔਰ ਕਿਸ ਪਾਸੇ ਵੱਲ ਜਾ ਰਿਹਾ ਵਟ ਹੀ ਇਜ਼ ਇੰਟੈਂਡਿੰਗ ਟੂ ਸੇ ਇਜ਼ ਓਬਵੀਅਸ ਬਟ ਟੂ ਕੰਸਟਰਕਟ ਇਟ ਇਨ ਏ ਮੈਨਰ ਦੈਟ ਡਿਮਿਨਿਸ਼ਿਜ਼ ਐਂਡ ਸਿੰਪਲੀਫਾਈਜ਼ ਦਾ ਰਿਐਲਿਟੀਜ਼ ਆਫ ਪਾਕਿਸਤਾਨ ਇਜ਼ ਇਨ ਡੀਡ ਅਨਫੋਰਚੁਨੇਟ ਹਾਲਾਂ ਜੋ ਉਹ ਕਹਿ ਰਿਹਾ ਉਹਦਾ ਮਤਲਬ ਉਹੀ ਹੈ ਜੋ ਉਹ ਕਹਿਣਾ ਚਾਹੁੰਦਾ ਪਰ ਜਿਹੜਾ ਉਹਨੇ ਈਡੀਅਮ ਪਾਕਿਸਤਾਨ ਦਾ ਵਰਤ ਕੇ ਕੀਤਾ ਇਹ ਬਿਲਕੁਲ ਠੀਕ ਨਹੀਂ ਹੈ ਦੇਅਰ ਕੈਨ ਬੀ ਐਬਸੋਲੂਟਲੀ ਨੋ ਆਰਗੂਮੈਂਟ ਦੈਟ ਪਾਕਿਸਤਾਨ ਹੈਜ਼ ਆਲਵੇਜ਼ ਬੀਨ ਏ ਸਟਰਗਲਿੰਗ ਡੈਮੋਕ੍ਰੇਸੀ ਵੇਅਰ ਸਕਸੈਸਿਵ ਗਵਰਨਮੈਂਟਸ ਪਲੇਡ ਐਨ ਐਕਟਿਵ ਪਾਰਟ ਇਨ ਦਾ ਕੰਪਲੈਕਸ ਇੰਟਰਨੈਸ਼ਨਲ ਵਾਰ ਗੇਮਸ ਉਹਨੇ ਕਿਹਾ ਜੀ ਉਹ ਵਿਚਾਰੇ ਸਟਰਗਲ ਕਰਦੇ ਨੇ ਕਿ ਵੀ ਅਸੀਂ ਡੈਮੋਕ੍ਰੇਸੀ ਲਿਆਈਏ ਲੇਕਿਨ ਜਿਹੜੀਆਂ ਇੰਟਰਨੈਸ਼ਨਲ ਵਾਰ ਗੇਮਸ ਉੱਥੇ ਚੱਲ ਰਹੀਆਂ ਉਹ ਉਸ ਦੇ ਵਿਕਟਮ ਨੇ ਪਰਪੈਚੂਏਟਡ ਬਾਈ ਦਾ ਵੈਸਟ ਇਨ ਇਟਸ ਨੇਬਰਹੁੱਡ ਕਿਉਂਕਿ ਜੋ ਅਫਗਾਨਿਸਤਾਨ 'ਚ ਇਹ ਬਿਲਕੁਲ ਠੀਕ ਹੈ ਪਹਿਲਾਂ ਸੋਵੀਅਤ ਯੂਨੀਅਨ ਨੇ ਗੇਮ ਖੇਡੀ ਪਾਕਿਸਤਾਨ ਉਹਦੇ 'ਚ ਡਰੈਗ ਹੋਇਆ 10 ਸਾਲ ਉਹਦੇ 'ਚ ਫਸੇ ਰਹੇ ਫਿਰ ਨੈਟੋ ਨੇ ਜਾ ਕੇ ਖੇਡੀ ਅਮਰੀਕਾ ਦੇ ਥੱਲੇ 10 ਸਾਲ ਉਹਦੇ 'ਚ ਫਸੇ ਰਹੇ ਇਹਦੇ ਬਾਵਜੂਦ ਪਾਕਿਸਤਾਨ ਸਟਰਗਲ ਕਰ ਰਿਹਾ ਔਰ ਉਹਨਾਂ ਨੇ ਜਿਵੇਂ ਅਸੀਂ ਕਿਹਾ ਵੀ ਰਿਲੀਜੀਅਸ ਪਾਰਟੀਜ਼ ਦਾ 9% ਵੋਟ ਵੀ ਨਹੀਂ ਉਹਨਾਂ ਦੇ ਕੋਲ ਹੈ ਔਰ ਅੱਜ ਵੀ ਲੋਕ ਜਿਹੜੇ ਨੇ ਜਨਰਲ ਸੀਟਾਂ ਦੇ ਉੱਤੇ ਹਿੰਦੂ ਕੈਂਡੀਡੇਟਸ ਨੂੰ ਜਿਤਾ ਰਹੇ ਨੇ ਫਿਰ ਕਿਹੜੇ ਪਾਸਿਓਂ ਉਹ ਜਿਹੜਾ ਕੰਡੈਮਨੇਬਲ ਹੈ ਜੀ ਫਿਰ ਉਹਨਾਂ ਨੇ ਕਿਹਾ ਵੀ ਐਂਡ ਪਾਕਿਸਤਾਨ ਹੈਜ਼ ਯੂਜ਼ਡ ਦਿਸ ਟੂ ਏਡ ਐਂਡ ਅਬੈਟ ਟੈਰਰਿਸਟ ਆਊਟਫਿਟ ਇਟਸ ਆਲਸੋ ਏ ਰਿਐਲਿਟੀ ਦੈਟ ਦੀਜ਼ ਮਿਸ ਐਡਵੈਂਚਰਸ ਹੈਵ ਕਮ ਬੈਕ ਟੂ ਹਰਟ ਇਟਸ ਸਿਟੀਜ਼ਨਸ ਰਿਪੀਟਡਲੀ ਨੈਵਰਥਲੈਸ ਪਾਕਿਸਤਾਨ ਇਜ਼ ਐਨ ਇੰਡੀਪੈਂਡੈਂਟ ਲੈਜੀਟੀਮੇਟ ਇਸਲਾਮਿਕ ਕੰਟਰੀ ਬਾਈ ਚੋਇਸ ਨਾਟ ਫੋਰਸ ਔਰ ਟ੍ਰੈਡੀਸ਼ਨ ਇਸਲਾਮ ਇਜ਼ ਕਾਂਸਟੀਟਿਊਸ਼ਨਲ ਫੋਰ ਇਟਸ ਸਿਟੀਜ਼ਨਸ ਐਂਡ ਦੈਟ ਇਜ਼ ਸਮਥਿੰਗ ਵੀ ਮਸਟ ਰਿਸਪੈਕਟ ਉਹਨਾਂ ਨੇ ਕਿਹਾ ਕਿ ਜੀ ਪਾਕਿਸਤਾਨ ਇਸ ਸਟਰਗਲ ਦੇ ਬਾਵਜੂਦ ਉਹਨਾਂ ਨੇ ਆਪਣੇ ਆਪ ਨੂੰ ਇਸਲਾਮਿਕ ਕੰਟਰੀ ਚੁਣਿਆ ਕੋਈ ਉੱਤੇ ਉਹਨਾਂ ਦੇ ਨਹੀਂ ਥੋਪਿਆ ਉਹਨਾਂ ਦੀ ਚੋਇਸ ਹੈ ਔਰ ਸਾਨੂੰ ਇਹਨੂੰ ਰਿਸਪੈਕਟ ਕਰਨਾ ਐਂਡ ਇਸਲਾਮਿਕ ਪਾਕਿਸਤਾਨ ਕੈਨ ਨਾਟ ਬੀ ਸ਼ੇਮਡ ਐਂਡ ਬਾਈ ਇਨਫਰੈਂਸ ਇਸਲਾਮ ਐਜ਼ ਏ ਕਾਂਸਟੀਟਿਊਸ਼ਨਲ ਐਲੀਮੈਂਟ ਮਸਟ ਨਾਟ ਬੀ ਬਿਲਿਟਲ ਟੂ ਮੇਕ ਏ ਪੁਆਇੰਟ ਕਿ ਆਪਣੀ ਗੱਲ ਕਹਿਣ ਲਈ ਤੁਸੀਂ ਜਿਹੜਾ ਇਸਲਾਮਿਕ ਕੰਟਰੀ ਹੈ ਉਹਨੂੰ ਤੁਸੀਂ ਪੁੱਟ ਡਾਊਨ ਕਰੋ ਇਹ ਠੀਕ ਨਹੀਂ ਉਹਨੇ ਕਿਹਾ ਜੇ ਤੁਸੀਂ ਧਰਮ ਦੇ ਨਾਂ ਥੱਲੇ ਕਿਸੇ ਸਟੇਟ ਦੀ ਗੱਲ ਹੀ ਕਰਨੀ ਹੈ ਵਾਈ ਨਾਟ ਸਾਊਦੀ ਅਰੇਬੀਆ ਮਿਆਂਮਾਰ ਸ੍ਰੀਲੰਕਾ ਇਹਦੇ 'ਚ ਉਹਨੇ ਆਰਗੂਮੈਂਟ ਕੀਤਾ ਉਹਨੇ ਕਿਹਾ ਜੀ ਸਾਊਦੀ ਪਾਕਿਸਤਾਨ ਹੈਜ਼ ਨਾਟ ਕੋਲੈਪਸਡ ਬਿਕੋਜ਼ ਇਟ ਹੈਜ਼ ਐਨ ਇਸਲਾਮਿਕ ਕਾਂਸਟੀਟਿਊਸ਼ਨ ਇਟਸ ਰਪਚਰਸ ਕਮ ਫਰੋਮ ਏ ਸਕਿਊਡ ਸੈਪਰੇਸ਼ਨ ਏ ਕਰਸਟੀ ਮਿਲਟਰੀ ਐਂਡ ਕਰਪਟ ਪੋਲੀਟੀਕਲ ਐਸਟੈਬਲਿਸ਼ਮੈਂਟ ਕਿ ਪਾਕਿਸਤਾਨ ਜੇ ਕੋਈ ਕਮਜ਼ੋਰੀ ਹੈ ਇਸ ਲਈ ਨਹੀਂ ਕਿ ਉਹ ਇਸਲਾਮਿਕ ਹੈ ਪਰ ਉੱਥੇ ਮਿਲਟਰੀ ਦਾ ਔਰ ਕਰਪਟ ਪੋਲੀਟੀਸ਼ੀਅਨਸ ਔਰ ਉਹਨਾਂ ਦਾ ਰੋਲ ਹੈ ਪਾਕਿਸਤਾਨ ਇਨਸੈਂਡੀਅਰੀ ਫਲਰਟੇਸ਼ਨਸ ਵਿਦ ਦਾ ਤਾਲਿਬਾਨ ਐਂਡ ਹਿਜ਼ਬੁਲ ਮੁਜ਼ਾਹਿਦੀਨ ਡੂ ਨਾਟ ਐਮਰਜ ਫਰੋਮ ਇਸਲਾਮਿਕ ਬ੍ਰਦਰਹੁੱਡ ਦੇ ਆਰ ਪੋਲੀਟੀਕਲ ਐਂਡ ਟੈਕਟੀਕਲ ਕਿ ਜੇ ਉਹ ਇਸਲਾਮਿਕ ਜਿਹੜੇ ਮੁਜਾਹਿਦੀਨ ਜਾਂ ਲਸ਼ਕਰੇ ਤੋਇਬਾ ਹਿਜ਼ਬੁਲ ਮੁਜਾਹਿਦੀਨ ਨੂੰ ਕਰਦੇ ਨੇ ਧਾਰਮਿਕ ਰੀਜ਼ਨ ਉਹ ਟੈਕਟੀਕਲ ਹੈ ਉਹ ਉਹਨਾਂ ਦੀ ਕਿਉਂਕਿ ਮੁਜਾਹਿਦੀਨ ਤਾਂ ਅਮਰੀਕਨਾਂ ਨੇ ਲੱਭੇ ਹੋਲੀ ਵਾਰੀਅਰ ਬਿਲਕੁਲ ਸੋਵੀਅਤ ਯੂਨੀਅਨ ਦੇ ਖਿਲਾਫ ਲੜਨ ਲਈ ਔਰ ਟੈਕਟੀਕਲੀ ਪਾਕਿਸਤਾਨ ਜਿਹੜਾ ਉਹਨਾਂ ਨੂੰ ਜਿਹੜਾ ਉਹਨਾਂ ਦੇ ਸਾਰੇ ਅਫਗਾਨਿਸਤਾਨ 'ਚ ਉਹਨਾਂ ਨੇ ਲੜਨਾ ਸੀ ਸੋਵੀਅਤ ਯੂਨੀਅਨ ਦੇ ਖਿਲਾਫ ਫਿਰ ਉਹਨਾਂ ਨੇ ਇਹਨੇ ਕਿਹਾ ਵੀ ਹੈਵ ਟੂ ਵੰਡਰ ਇਫ ਏ ਨੋਨ ਇਸਲਾਮਿਕ ਪਾਕਿਸਤਾਨ ਵੁੱਡ ਹੈਵ ਆਟੋਮੈਟਿਕਲੀ ਮੇਡ ਇਟ ਏ ਫਾਰ ਮੋਰ ਕੋਰਡੀਅਲ ਨੇਬਰ ਡੈਫੀਨੇਟਲੀ ਨਾਟ ਕਿ ਜੇ ਇਸਲਾਮਿਕ ਨਾ ਹੁੰਦੇ ਫਿਰ ਉਹ ਸਾਡੇ ਕੋਰਡੀਅਲ ਨੇਬਰ ਬਣੇ ਬਿਲਕੁਲ ਨਹੀਂ ਨਾਟ ਵੈਰੀ ਸੇਮ ਪ੍ਰੋਬਲਮਸ ਵੁੱਡ ਹੈਵ ਕ੍ਰੋਪਡ ਅਪ ਬਿਕੋਜ਼ ਆਫ ਦਾ ਲੋਕੇਸ਼ਨ ਐਂਡ ਗਲੋਬਲ ਪੋਲੀਟਿਕਸ ਆਫ ਦਾ ਪਾਸਟ 70 ਈਅਰਸ ਇਨਐਡੈਂਟਲੀ ਥਰੂਰ ਹੈਜ਼ ਲੇਡ ਦਾ ਬਲੇਮ ਔਨ ਇਸਲਾਮ ਐਜ਼ ਪ੍ਰੈਕਟਿਸ ਇਨ ਇਸਲਾਮ ਪਾਕਿਸਤਾਨ ਫੋਰ ਇਟਸ ਪ੍ਰੈਜੈਂਟ ਉਹਨੇ ਕਿਹਾ ਜੀ ਨਾ ਵੀ ਹੁੰਦੀ ਇਸਲਾਮਿਕ ਸਟੇਟ ਪਰ ਜਿਸ ਕਿਸਮ ਦਾ ਉਹਨਾਂ ਦਾ ਦੀ ਲੋਕੇਸ਼ਨ ਹੈ ਜੋਗ੍ਰੈਫਿਕਲ ਉਹਨਾਂ ਨੇ ਇਸ ਪ੍ਰੋਬਲਮ 'ਚ ਹੋਣਾ ਹੀ ਹੋਣਾ ਸੀ ਔਰ ਉਹਨਾਂ ਨੇ ਕਿਹਾ ਕਿ ਵੀ ਇਸੇ ਲੰਬਾ ਛੋਟਾ ਆਰਟੀਕਲ ਹੈ ਸਾਰਾ ਮੇਰੇ ਕੋਲ ਵਕਤ ਨਹੀਂ ਹੋਣਾ ਫਿਰ ਉਹਨਾਂ ਨੇ ਕਿਹਾ ਕਿ ਵੀ ਯੈਟ ਵੈਰੀ ਰੇਅਰਲੀ ਡੂ ਯੂ ਹੀਅਰ ਏ ਲੀਡਿੰਗ ਪੋਲੀਟੀਸ਼ੀਅਨ ਕੰਪੇਅਰ ਇੰਡੀਆਜ਼ ਪੋਸੀਬਲ ਸੋਸ਼ੋ ਰਿਲੀਜੀਅਸ ਸਾਈਡ ਸਲਾਈਡ ਅੰਡਰ ਪ੍ਰਾਈਮ ਮਿਨਿਸਟਰ ਮੋਦੀ ਵਿਦ ਏ ਕੰਟਰੀ ਲਾਈਕ ਸਾਊਦੀ ਅਰੇਬੀਆ ਉਹਨੇ ਕਿਹਾ ਜੇ ਮੋਦੀ ਦਾ ਜਿੱਧਰ ਨੂੰ ਇੰਡੀਆ ਨੂੰ ਲਿਜਾ ਰਿਹਾ ਉਹਨੂੰ ਜ਼ਰਾ ਫਿਰ ਸਾਊਦੀ ਅਰੇਬੀਆ ਨਾਲ ਕੰਪੇਅਰ ਕਰੋ ਇਹ ਮਾਈਟੀ ਆਇਲ ਰਿਚ ਕੰਟਰੀ ਪੋਸੀਬਲੀ ਦਾ ਮੋਸਟ ਰਿਗਰੈਸਿਵ ਸੁਸਾਇਟੀ ਇਨ ਦਾ ਵਰਲਡ ਵਿਚ ਵੀ ਵਾਂਟ ਟੂ ਡੂ ਐਨੀਥਿੰਗ ਟੂ ਬੀ ਫਰੈਂਡ ਬਟ ਵੁੱਡ ਵੀ ਡੇਅਰ ਡਿਨਾਊਂਸ ਇਟਸ ਲੀਡਰਸ਼ਿਪ ਰਿਲੀਜਨ ਔਰ ਪੋਲੀਟੀਕਲ ਸਟਰਕਚਰ ਉਹ ਕਹਿੰਦਾ ਵੀ ਸਾਊਦੀ ਅਰੇਬੀਆ ਜਿੱਥੇ ਦੁਨੀਆ ਦੇ ਸਭ ਤੋਂ ਰਿਪਰੈਸਿਵ ਕਾਨੂੰਨ ਨੇ ਉਹਨਾਂ ਨਾਲ ਤਾਂ ਅਸੀਂ ਯਾਰੀ ਪਾਉਣੀ ਚਾਹੁੰਦੇ ਕਿਉਂਕਿ ਉੱਥੋਂ ਤੇਲ ਨਿਕਲਦਾ ਵੀ ਡੇਅਰ ਕਰਨਾ ਹੈ ਤਾਂ ਉਹਨਾਂ ਦੇ ਨਾਲ ਕੰਪੇਅਰ ਕਰੋ ਵੀ ਜਿੱਥੇ ਸਾਰਾ
ਆਵਾਜ਼ ਕੁਚਲੀ ਹੋਈ ਹੈ ਉੱਥੇ ਕਹਿੰਦਾ ਤੁਹਾਡੀ ਆਵਾਜ਼ ਨਹੀਂ ਨਿਕਲਣੀ ਫਿਰ ਉਹਨਾਂ ਨੇ ਈਵਨ ਤਮਿਲਾਂ ਦੇ ਹਵਾਲੇ ਨਾਲ ਵੀ ਕਿਹਾ ਉਹਨਾਂ ਨੇ ਕਿਹਾ ਜੀ ਸ਼੍ਰੀਲੰਕਾ 'ਚ ਉਹਨਾਂ ਨੇ ਸਿਹਾਲੀਜ਼ ਜਿਹੜਾ ਹੈ ਉਹਨਾਂ ਨੇ ਬੁੱਧ ਧਰਮ ਨੂੰ ਸਟੇਟ ਮਜ਼ਹਬ ਬਣਾਇਆ ਔਰ ਜੋ ਤਾਮਿਲਾਂ ਦੇ ਨਾਲ ਕਰ ਰਹੇ ਨੇ ਤੁਸੀਂ ਕਦੇ ਇਹਦੇ ਨਾਲ ਕਿਉਂ ਨਹੀਂ ਕੰਪੇਅਰ ਕਰਦੇ ਕਿ ਬਈ ਜੇ ਤੁਸੀਂ ਕਰਨਾ ਹੀ ਹੈ ਕਿ ਬਈ ਵੁੱਡ ਇੰਡੀਆ ਵੀ ਕੰਫਰਟੇਬਲ ਵਿਦ ਅ ਕਨਸਟੀਟਿਊਸ਼ਨ ਦੈਟ ਗੇਵ ਪ੍ਰੈਫਰੈਂਸ਼ੀਅਲ ਸਟੇਟਸ ਟੂ ਹਿੰਦੂਇਜ਼ਮ ਐਜ਼ ਬੁੱਧਿਜ਼ਮ ਇਜ਼ ਗਿਵਨ ਇਨ ਦੋਜ਼ ਟੂ ਕੰਟਰੀਜ਼ ਹੁਣ ਜਿਵੇਂ ਰੋਹਿੰਗਿਆ ਦੀ ਗੱਲ ਕੀਤੀ ਉਹਨਾਂ ਨੇ ਮਿਆਂਮਾਰ ਔਰ ਸ਼੍ਰੀਲੰਕਾ ਉਹਨਾਂ ਕਹਾ ਉਹਨਾਂ ਨਾਲ ਤੁਸੀਂ ਯਾਰੀ ਪਾਈ ਹੋਈ ਹੈ ਜਿੱਥੇ ਮਿਆਂਮਾਰ ਨੇ ਸਟੇਟ ਧਰਮ ਬੁੱਧਿਜ਼ਮ ਬਣਾਇਆ ਜਾਂ ਸ਼੍ਰੀਲੰਕਾ ਨੇ ਜਿਹੜਾ ਉਹਨਾਂ ਨੂੰ ਤਾਮਿਲ ਹਿੰਦੂਆਂ ਨੂੰ ਪਾਸੇ ਰੱਖ ਕੇ ਬੁੱਧਿਜ਼ਮ ਨੂੰ ਪ੍ਰੈਫਰ ਕੀਤਾ ਫਿਰ ਉਹਨਾਂ ਨੇ ਕਿਹਾ ਬਟ ਵਾਈ ਦੈਨ ਡੂ ਮੈਟਾਫਰਜ਼ ਨੋਟ ਅਮਰਜ ਫਰੋਮ ਅਦਰ ਪਾਰਟਸ ਆਫ ਅਵਰ ਨੇਬਰਹੁੱਡ ਤੁਸੀਂ ਸ਼੍ਰੀਲੰਕਾ ਜਾਂ ਮਿਆਂਮਾਰ ਦੇ ਨਾਲ ਆਪਣੇ ਅਲੰਕਾਰ ਲੱਭੋ ਸੋ ਇਹ ਸਾਰਿਆਂ ਨੂੰ ਕਹਿਣ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪਾਕਿਸਤਾਨ ਜਿਹਨੂੰ ਇਸਲਾਮਿਕ ਕੰਟਰੀ ਕਹਿੰਦੇ ਹੋ ਉਹਨੇ ਤਾਂ ਟ੍ਰਿਪਲ ਤਲਾਕ ਜਿਹੜਾ ਹੈ 1961 ਦੇ ਵਿੱਚ ਹੀ ਖਤਮ ਕਰ ਦਿੱਤਾ ਸੀ ਪਰ ਤੁਹਾਡੇ ਤੋਂ ਅੱਜ ਤੱਕ ਨਹੀਂ ਹੋਇਆ ਪਿਛਲੇ ਸਾਲ ਤੱਕ ਇਹ ਰਿਹਾ ਹਾਊ ਮੈਨੀ ਟਾਈਮਸ ਹੈਵ ਵੀ ਸਪੋਕਨ ਆਊਟ ਅਗੇਂਸਟ ਦ ਐਟਰੋਸਿਟੀਜ਼ ਫੇਸਡ ਬਾਈ ਰਸ਼ੀਅਨ ਡਿਸੀਡੈਂਟਸ ਔਰ ਚਾਈਨੀਜ਼ ਮਾਈਨੋਰਿਟੀਜ਼ ਵੀ ਚੀਨ ਦੇ ਥੱਲੇ ਜੋ ਮਾਈਨੋਰਿਟੀਜ਼ ਦਾ ਹਾਲ ਹੈ ਜਾਂ ਰਸ਼ੀਆ ਦੇ ਵਿੱਚ ਹੈ ਕਿੰਨੀ ਕੁ ਵਾਰੀ ਅਸੀਂ ਆਪਣੀ ਜ਼ਬਾਨ ਖੋਲੀ ਔਰ ਇਨ ਕੰਸਟਰਕਟਿੰਗ ਸੱਚ ਏ ਫਰੋਜ਼ੋਲੋਜੀ ਆਰ ਵੀ ਸੇਇੰਗ ਸਮਥਿੰਗ ਅਬਾਊਟ ਦਾ ਪੀਪਲ ਹੂ ਲਿਵ ਇਨ ਪਾਕਿਸਤਾਨ ਅਸੀਂ ਲੋਕਾਂ ਬਾਰੇ ਵੀ ਕਹਿੰਦੇ ਦੇ ਲਵ ਦੇਅਰ ਨੇਸ਼ਨ ਐਂਡ ਫਾਈਟ ਫੋਰ ਦੇਅਰ ਰਾਈਟਸ ਮਚ ਲਾਈਕ ਪੀਪਲ ਇਨ ਇੰਡੀਆ ਆਪਣੇ ਦੇਸ਼ ਨੂੰ ਪਿਆਰ ਕਰਦੇ ਨੇ ਭਾਰਤ ਦੇ ਲੋਕਾਂ ਵਾਂਗ ਆਪਣੇ ਹੱਕਾਂ ਲਈ ਲੜਦੇ ਨੇ ਵੈਨ ਵੀ ਸਟਿਗਮਾਈਜ਼ ਏ ਨੇਸ਼ਨ ਐਜ਼ ਏ ਵਾਇਰੋਲੈਂਟ ਵਾਇਲੈਂਟ ਰਿਲੀਜੀਅਸ ਸਟੇਟ ਵੈਨ ਰਿਐਲਿਟੀਜ਼ ਫਾਰ ਮੋਰ ਨੁਆਂਸਡ ਵੀ ਆਰ ਆਲਸੋ ਫੇਲਿੰਗ ਇਟਸ ਪੀਪਲ ਜਦੋਂ ਅਸੀਂ ਕਿਸੇ ਨੂੰ ਕਾਲੇ ਬ੍ਰਸ਼ ਦੇ ਨਾਲ ਪੇਂਟ ਕਰਦੇ ਹਾਂ ਅਸੀਂ ਉਹਨਾਂ ਲੋਕਾਂ ਦੇ ਨਾਲ ਵੀ ਧੋਖਾ ਕਰ ਰਹੇ ਹੁੰਦੇ ਹਾਂ ਔਰ ਉਹ ਤਾਂ ਚੇਂਜ ਕਰਦੇ ਨੇ ਇਨ ਸਪਾਈਟ ਆਫ ਬੀਇੰਗ ਏ ਸੈਕੂਲਰ ਡੈਮੋਕ੍ਰੇਸੀ ਅਵਰ ਟਰੈਕ ਰੈਕਡ ਵਿਦ ਮਾਈਨੋਰਿਟੀਜ਼ ਨੋਟ ਬਲੈਮਿਸ਼ਲੈਸ ਅਸੀਂ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿੰਦੇ ਹਾਂ ਅਸੀਂ ਮਾਈਨੋਰਿਟੀਜ਼ ਨੂੰ ਕਿਵੇਂ ਡੀਲ ਕਰਦੇ ਹਾਂ ਦਿਸ ਇਜ਼ ਨੋਟ ਅ ਪੋਸਟ ਬੀਜੇਪੀ ਫੀਨੋਮੀਨਨ ਦਾ ਕਾਂਗਰਸ ਇਜ਼ ਐਸ ਕਲਪੇਬਲ ਬੀਟ ਮੁਸਲਿਮਸ ਦਲਿਤਸ ਟੈਰਰ ਅਨਲੀਸ਼ਡ ਔਨ ਸਿੱਖਸ ਇਨ 1984 ਔਰ ਦਾ ਵਾਇਲੈਂਟ ਐਕਸੋਡਸ ਆਫ ਕਸ਼ਮੀਰੀ ਹਿੰਦੂਜ਼ ਫਰੋਮ ਦਾ ਵੈਲੀ ਦੇਰ ਆਰ ਮੈਨੀ ਅਨਕੰਫਰਟੇਬਲ ਇਨਫਲੈਕਸ਼ਨ ਇਨ ਅਵਰ ਹਿਸਟਰੀ ਪੋਸਟ ਇੰਡੀਪੈਂਡੈਂਸ ਕਿ ਬੀਜੇਪੀ ਵੇਲੇ ਤਾਂ ਹੁਣ ਪੱਠਾ ਬੈਠਾ ਹੀ ਹੈ ਸਿੱਖਾਂ ਨਾਲ ਨਵੰਬਰ 84 'ਚ ਕੀ ਹੋਇਆ ਕਸ਼ਮੀਰ ਦੇ ਵਿੱਚ ਕੀ ਹੋ ਰਿਹਾ ਔਰ ਦਲਿਤਾਂ ਨਾਲ ਕੀ ਹੋ ਰਿਹਾ ਮੁਸਲਮਾਨਾਂ ਨਾਲ ਕੀ ਇਹ ਤਾਂ ਪਿਛਲੇ 70 ਸਾਲ ਤੋਂ ਹੋ ਰਿਹਾ 47 ਤੋਂ ਬਾਅਦ ਦਾ ਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈਵ ਰਿਪੀਟਡਲੀ ਫੇਲਡ ਅਵਰ ਵੇਰੀਅਸ ਮਾਈਨੋਰਿਟੀਜ਼ ਐਂਡ ਦਾ ਬੀਜੇਪੀ ਇਜ਼ ਟੂਡੇ ਟੇਕਿੰਗ ਐਡਵਾਂਟੇਜ ਆਫ ਅਵਰ ਇਨਨਿਊਮਰੇਬਲ ਫੇਲਿਓਰ ਕਿ ਅਸੀਂ ਘੱਟ ਗਿਣਤੀਆਂ ਦੇ ਨੂੰ ਹਮੇਸ਼ਾ ਹੀ ਉਹ ਜਿਹੜਾ ਉਹ ਡਿਚ ਕੀਤਾ ਔਰ ਬੀਜੇਪੀ ਉਹਦਾ ਹੀ ਫਾਇਦਾ ਲੈ ਰਹੀ ਹੈ ਸੋ ਮੈਂ ਐਪਰੀਸ਼ੀਏਟ ਕਰਦਾ ਕਿ ਬਈ ਈਵਨ ਇਹ ਸੱਜਣ ਉਹਨਾਂ ਦਾ ਨਾਂ ਦੱਸਦਾ ਵੀ ਹਿੰਦੂ ਮੂਲ ਦੇ ਨੇ ਲੇਕਿਨ ਜਿਹੜਾ ਬੰਦਾ ਕਿਤੇ ਵੀ ਈਵਨ ਇਹ ਐਂਗਲ ਸਾਨੂੰ ਵੀ ਨਹੀਂ ਸੁਝਿਆ ਵੀ ਸਾਨੂੰ ਵੀ ਲੱਗਿਆ ਕਿ ਬਈ ਇਹ 2019 'ਚ ਕੱਟੜਪੰਥ ਦੀ ਹਿੰਦੂਤਵਾ ਦੀ ਗੱਲ ਕਰ ਉਹਨਾਂ ਨੇ ਕਿਹਾ ਜੀ ਇਹ ਤੁਸੀਂ ਉਹਨੂੰ ਜਿਹੜਾ ਉਹ ਇਹ ਕਹਿ ਕੇ ਵੀ ਤੁਸੀਂ ਪਾਕਿਸਤਾਨ ਨੂੰ ਇਨਸਲਟ ਕੀਤਾ ਔਰ ਉਹਦੇ ਲੋਕਾਂ ਨੂੰ ਕੀਤਾ ਜੀ ਡਾਕਟਰ ਸਾਹਿਬ ਬਿਲਕੁਲ ਇੱਥੇ ਲੈਂਦੇ ਹਾਂ ਬ੍ਰੇਕ ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਦੇ ਸਰੋਤਿਆਂ ਨੂੰ ਅਪੀਲ ਅਤੇ ਬੇਨਤੀ ਕਰਦੀ ਹੈ ਵਿਊਅਰ ਸਰ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਇੱਕ ਪੰਥਕ ਚੈਨਲ ਹੈ TV84 ਸਿੱਖਾਂ ਕਸ਼ਮੀਰੀਆਂ ਦੇ ਭਾਰਤੀਆਂ ਨੌਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ ਤੁਸੀਂ ਆਪਣੀ ਮਾਈਕ ਸਹਾਇਤਾ ਸਾਡੀ ਵੈਬਸਾਈਟ TV84.TV 'ਤੇ ਜਾ ਕੇ ਪੀਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ ਮੰਥਲੀ ਡੋਨੇਟ ਵੀ ਕਰ ਸਕਦੇ ਹੋ ਤੁਸੀਂ TV84 ਦੇ ਨਾਮ 'ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ 'ਤੇ 36-037 ਲੌਂਗਲੈਂਡ ਸਿਟੀ ਨਿਊਯਾਰਕ 11101 USA ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ 'ਤੇ 5164060694 ਥੈਂਕ ਯੂ ਸੋ ਮੱਚ ਵਿਊਅਰਸ ਤੁਸੀਂ ਕਿਤੇ ਨਹੀਂ ਜਾਣਾ ਮਿਲਦੇ ਹਾਂ ਆਫਟਰ ਦਿਸ ਸ਼ੋਰਟ ਬ੍ਰੇਕ